सलाह के मुताबिक कि दोनों स्टेटा के मुख्यमंत्रियों ने बैठ के सेंटर गल कर ले, असी भी चाहते सी गल कर लो, पर असी पंजाब का जिहड़ा पक्ष है बड़े पुख्ता तरीके ने रखिया। साडे ऑफिसर साहबान और सैकटरी इरीगेशन साढ़े जिन्हें भी अफसर सी, असी सारा होमवर्क करके इतने आए हैं कि साढ़े को पानी है नहीं, असी एस वाई एल किवें बना दिए जो साढ़े को पानी ही है नहीं। और 17.17 मिलियन एकड़ फीट 1921 तो 1960 की फ्लो सीरीज दे विच पंजाब कोल सी 17.17 मिलियन एकड़ फीट, जेड़ा के घट के 1981 तो 2021 2021 की फ्लो सीरीज के मुताबिक 13.25 रह गया, हुण होर भी घट गया। तां जिहड़ी ट्रिब्यूनल है वह 33 साल तो बाद पुरानी हो गई, जबकि इंटरनेशनल लॉ कहिंदे ने 25 साल बाद रिव्यू करना चाहिए ट्रिब्यूनल, दोबारा बनाना चाहिए, पानी देखना चाहिए कितना घट गया कितना बढ़ गया, वो नहीं होया। सो असी 12.24 पंजाब जिहड़ा है सतलुज चों 8.02 मिलियन एकड़ फीट पंजाब नूं मिल रहा है, 4.33 हरियाणा नूं मिल रहा है, यमुना चो 0 हरियाणा पंजाब नूं मिल रहा है, 0 4.65 हरियाणा नूं मिल रहा है, शारदा 0 पंजाब नूं 1.62 हरियाणा, टोटल 12.24 साढ़े कोले, 12.12 उन्हां कोले, ते साढ़े पंजाब दे 150 दे विच्चों 117 ब्लॉक मीनस 78% ब्लॉक जिहड़े पंजाब दे ने वो डार्क जोन च चले गए, साढ़े तां धरती दा वी नहीं पानी बचिया। साडा कनाल सिस्टम नहरी सिस्टम आजादी तो पहलां दा, मतलब मोगे वाले भी कहिंदे ने असीं टेलते हां, जे मोगा टेलते आ तां मतलब उत्थे पानी नहीं पहुंच रहा। साडियां नहरां दा सिस्टम दे वास्ते 1 रुपया नहीं दित्ता सेंटर ने, पानी मंगी जांदे आ किवें दे दिए, साडे नहरां दा सिस्टम, साडियां कस्सियां, साडे सूए सारे बंद पए ने, सानू कोई फंड दिओ असीं अपने नहरां कस्सियां सूए चलाईए। 14 लाख ट्यूबवैल ने पंजाब च धरती चो पानी कढ़ने लई, एक झोने के सीजन च इन्ना पानी कढ़ लैंदे आ कि 1 किलो चौल पैदा करने वास्ते 3800 लीटर पानी इस्तेमाल कर रहे हैं। असीं देश नूं चौल नहीं, असी पानी एक्सपोर्ट कर रहे हैं, अपना पानी देता असी, ते हुण जदों चौल इधरों उधरों पैदा होने लगे, हुण FCI कहिंदी तुसी होर कुछ बीजा करो। सो दूजे पासे जिहड़ी ट्रिब्यूनल है उहदे विच हजे 4/3/2023 नूं पेशी है, ट्रिब्यूनल चैक कर ले पानी किन्ना है। एक गल मैं अज कही, एक गल मैं अज कही, कहिंदे वी अल्टरनेटिव की है, मैं कहा वी अल्टरनेटिव दे नां दे विच ही है, SYL दी बजाए YSL कर दो, सतलुज यमुना लिंक दी बजाए यमुना सतलुज लिंक कर लो, यमुना तो सतलुज नूं पानी दे दो, विच हरियाणा आऊगा उहनूं दे दो, पर साडे सतलुज नूं तां बचाओ, सतलुज तां इक सूआ बन के रह गया, सतलुज तां इक नहर भी, मतलब नहर जोगा पानी भी सतलुज कोले है नहीं। सो SYL दी बजाए YSL बनाओ, ओ गंगा यमुना जिहड़ी ओ बंगलादेश तक डोब दिंदी है सारे अद्धे मुल्क नूं, बिहार बंगाल, ओदी बजाए ओ पानी बाया हरियाणा सतलुज नूं दे दो, SYL दी बजाए YSL बना लो, सानूं कोई इहदे च प्रॉब्लम नहीं। यमुना चो पानी सतलुज नूं दिओ, जांदे जांदे रस्ते दे विच ओह हरियाणा नूं दे देण, सानूं कोई दिक्कत नहीं, पर साडे कोले कोई पानी नहीं कि असीं हरियाणा नूं दे दईए। बाकी सुप्रीम कोर्ट दे विच केस है, असीं अपना पक्ष रखता,
ਪੰਜਾਬੀ ਚ ਮੈਂ ਫੇਰ ਕਹਿ ਦਿੰਦਾ ਜਿਹੜੀ ਚੀਜ਼ ਸਾਡੇ ਕੋਲ ਹੈ ਹੀ ਨਹੀਂ ਉਹ ਕਿਵੇਂ ਦੇ ਦਈਏ ਸਾਡੇ ਕੋਲ ਹੈ ਨਹੀਂ ਪਾਣੀ ਜਿਹੜਾ ਉਹ ਸਾਡਾ ਤਾਂ ਧਰਤੀ ਵਾਲਾ ਪਾਣੀ ਵੀ ਖਤਮ ਸਾਡਾ ਨਹਿਰੀ ਪਾਣੀ ਵੀ ਖਤਮ ਸਾਡਾ ਤਾਂ ਸੂਬੇ ਦਾ ਨਾਂ ਹੀ ਪੰਜ ਆਬ ਰਹਿ ਗਿਆ ਪੰਜ ਪਾਣੀ ਪੰਜ ਆਬ ਅਦਰਵਾਈਜ਼ ਹਮਾਰੇ ਪਾਸ ਪਾਣੀ ਨਹੀਂ ਹੈ ਕਿਸੀ ਵੀ ਹਰਿਆਣਾ ਹਮਾਰਾ ਛੋਟਾ ਭਾਈ ਹੈ ਹਮ ਚਾਹਤੇ ਹਰਿਆਣਾ ਕੋ ਪਾਣੀ ਮਿਲੇ ਲੇਕਿਨ ਉਹ ਯਮੁਨਾ ਸੇ ਗੰਗਾ ਸੇ ਲੈ ਲੇ ਨਾ ਅਗਰ ਸ਼ਾਰਦਾ ਤੱਕ ਜਾ ਸਕਤੀ ਹੈ ਯਮੁਨਾ ਤੋ ਕਰਨਾਲ ਤੱਕ ਨਹੀਂ ਜਾ ਸਕਤੀ ਮੇਰੀ ਤੋ ਰੋਹਤਕ ਤੱਕ ਨਹੀਂ ਜਾ ਸਕਤੀ ਯੇ ਤੋ ਆਪਣਾ ਇਹਨੋਨੇ ਪਿਛਲੇ ਦਿਨ ਹੀ ਬੜਾਇਆ ਹੈ ਇਹਨੋਨੇ ਮੋਟੀਵੇਟ ਕੀਆ ਹੈ ਕਿ ਯਹਾਂ ਪੈਡੀ ਉਗਾਓ ਮਤਲਬ ਧਾਨ ਉਗਾਓ ਚਰਖੀ ਦਾਦਰੀ ਭਿਵਾਨੀ ਗੁੜਗਾਓਂ ਸਿਰਸਾ ਹਿਸਾਰ ਫਤਿਹਾਬਾਦ ਰਿਵਾਰੀ ਝੱਜਰ ਮਤਲਬ ਕਹੀਂ ਪੇ 46,000 ਏਕੜ ਕਹੀਂ ਪੇ 1,28,000 ਏਕੜ ਯੇ ਕਹਿ ਰਹੇ ਹੈ ਧਾਨ ਪੈਦਾ ਕਰੋ ਔਰ ਹਮੇ ਕਹਿ ਰਹੇ ਧਾਨ ਬੰਦ ਕਰਕੇ ਪਾਣੀ ਦਿਓ ਹਮੇ ਕਮਾਲ ਹੈ ਐਸੇ ਕੈਸੇ ਹੋ ਜਾਏਗਾ ਸੋ ਬਤੌਰ ਪੰਜਾਬ ਕੇ ਮੁੱਖ ਮੰਤਰੀ ਬਤੌਰ ਲੋਗੋਂ ਕਾ 3 ਕਰੋੜ ਲੋਗੋਂ ਕਾ ਵਿਸ਼ਵਾਸ ਮੈਂ ਯਹਾਂ ਪੇ ਲੈ ਕੇ ਆਇਆ ਥਾ ਔਰ ਮੈਂ ਫਿਰ ਦੁਬਾਰਾ ਕਹਿਤਾ ਹੂੰ ਹਿੰਦੀ ਮੇਂ ਬੋਲ ਦੇਤਾ ਹੂੰ ਐਸ ਵਾਈ ਐਲ ਪੇ ਆਜ ਬਾਤ ਹੋਈ ਥੀ ਇਸਕਾ ਏਕ ਹੀ ਅਲਟਰਨੇਟ ਹਾਲਾਂਕਿ ਮੈਂ ਆਪਕੋ ਅਗਰ ਪੜ੍ਹ ਕੇ ਸੁਣਾ ਦੂੰ ਯੇ ਸੁਪਰੀਮ ਕੋਰਟ ਕਾ ਆਰਡਰ ਹੈ ਇਟ ਵਿਲ ਬੀ ਓਪਨ ਟੂ ਦਾ ਪਾਰਟੀਜ਼ ਟੂ ਐਗਰੀ ਟੂ ਏ ਸਿਚੁਏਸ਼ਨ ਐਜ਼ ਟੂ ਹਾਓ ਦਾ ਡਿਕਰੀ ਕੈਨ ਬੀ ਵਰਕਡ ਆਊਟ ਔਰ ਐਨ ਅਲਟਰਨੇਟਿਵ ਕੈਨ ਬੀ ਥਾਊਟ ਆਫ ਬਾਈ ਕੰਸੈਂਟ ਆਫ ਬੋਥ ਸਟੇਟਸ ਅਲਟਰਨੇਟਿਵ ਯੇ ਹੈ ਇਸਕੋ ਐਸ ਵਾਈ ਐਲ ਕੀ ਜਗ੍ਹਾ ਵਾਈ ਐਸ ਐਲ ਕਰ ਦੋ ਯਮੁਨਾ ਸੇ ਸਤਲੁਜ ਕੋ ਪਾਣੀ ਦੋ ਬੀਚ ਮੇ ਸੇ ਹਰਿਆਣਾ ਕੋ ਜਿਤਨਾ ਮਰਜ਼ੀ ਦੇ ਦੋ ਹਮੇ ਦਿੱਕ ਨਹੀਂ ਲੇਕਿਨ ਹਮਾਰਾ ਸਤਲੁਜ ਬਚਾਨੇ ਕੀ ਚੱਕਰ ਮੇ ਹਮ ਸਤਲੁਜ ਬਚ ਜਾਏ ਸਤਲੁਜ ਇੱਕ ਨਦੀ ਇੱਕ ਛੋਟਾ ਨਾਲਾ ਬਣਤਾ ਜਾ ਰਹਾ ਹੈ ਤੋ ਹਮਾਰੇ ਪਾਸ ਪਾਣੀ ਨਹੀਂ ਹੈ ਇਸ ਲਈ ਹਮ ਕਿਸੇ ਹੋਰ ਸਟੇਟ ਕੋ ਪਾਣੀ ਨਹੀਂ ਦੇ ਸਾਡੇ ਜੱਜ ਆਉਣਗੇ ਸਾਡੇ ਵਕੀਲ ਆਉਣਗੇ ਸਾਡੇ ਬੈਸਟ ਜਿਹੜੇ ਵਕੀਲ ਨੇ ਅਸੀਂ ਭੇਜਾਂਗੇ ਜੋ ਮਾਨਯੋਗ ਸੁਪਰੀਮ ਕੋਰਟ ਕਹੂਗੀ ਅਸੀਂ ਲੜਾਂਗੇ ਕੇਸ ਨਹੀਂ ਮੰਤਰੀ ਸਾਹਿਬ ਨੇ ਕਿਹਾ ਕਿ ਜੇ ਬਣਦੀ ਹੈ ਗੱਲ ਤਾਂ ਠੀਕ ਹੈ ਅਸੀਂ ਕਿਹਾ ਜੀ ਸਾਡੇ ਕੋਲ ਹੈ ਨਹੀਂ ਪਾਣੀ ਹਰਿਆਣਾ ਕਹਿੰਦਾ ਸਾਨੂੰ ਚਾਹੀਦਾ ਅਸੀਂ ਕਿਹਾ ਕੇਂਦਰ ਨੇ ਤਾਂ ਸਿਰਫ ਇਹ ਕਿਹਾ ਜੇ ਸਹਿਮਤੀ ਬਣਦੀ ਹੈ ਠੀਕ ਹੈ ਨਹੀਂ ਤਾਂ ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ ਅਸੀਂ ਵੀ ਆਪਣੇ ਬੈਸਟ ਵਕੀਲ ਭੇਜਾਂਗੇ ਹਾਂ ਇਸ ਤੋਂ ਪਹਿਲਾਂ ਇਹ ਕੇਸ ਕਦੋਂ ਸ਼ੁਰੂ ਹੋਇਆ ਬਾਦਲ ਸਾਹਿਬ ਵੇਲੇ ਦੇਵੀ ਲਾਲ ਵੇਲੇ ਜਦੋਂ ਐਸਟੀਮੇਟ ਕਰਨ ਦਾ ਪ੍ਰਸਤਾਵ ਪਾਸ ਕੀਤਾ ਗਿਆ ਵਿਧਾਨ ਸਭਾ 'ਚ ਬੋਲਿਆ ਦੇਵੀ ਲਾਲ ਜੀ ਨੇ ਕਿ ਮੈਂ ਆਪਣੇ ਦੋਸਤ ਪ੍ਰਕਾਸ਼ ਸਿੰਘ ਬਾਦਲ ਤੋਂ ਆਹ ਕੰਮ ਕਰਾ ਲਿਆ 2 ਕਰੋੜ ਖਜ਼ਾਨੇ 'ਚ ਗਿਆ ਜਿਹੜਾ ਖਜ਼ਾਨੇ 'ਚ ਨਹੀਂ ਗਿਆ ਉਹਦੇ ਬਾਰੇ ਆਪਾਂ ਕਦੇ ਫਿਰ ਗੱਲ ਕਰ ਲਾਂਗੇ ਠੀਕ ਹੈ ਉਸ ਤੋਂ ਬਾਅਦ 1984 ਦੇ ਵਿੱਚ 81 ਦੇ ਵਿੱਚ ਚਾਂਦੀ ਦੀ ਕਹੀ ਨਾ ਟੱਕ ਲਾਇਆ ਕਪੂਰੀ ਪਿੰਡ 'ਚ ਕੈਪਟਨ ਅਮਰਿੰਦਰ ਸਿੰਘ ਨੇ ਕਿ ਉਦਘਾਟਨ ਕਰ ਦਿੰਦੇ ਹਾਂ ਅਤੇ ਉਹ ਕੱਲ੍ਹ ਦੇ ਮੈਨੂੰ ਕਹੀ ਜਾਂਦੇ ਨੇ ਸਾਤੋਂ ਸਲਾਹ ਲੈ ਕੇ ਜਾਇਓ ਕਿਤੇ ਕੋਈ ਗਲਤ ਨਾ ਕਰ ਦਿਓ ਜਿਨ੍ਹਾਂ ਨੇ ਸ਼ੁਰੂ ਕਰਾਇਆ ਜਿਨ੍ਹਾਂ ਨੇ ਕੰਡੇ ਬੀਜੇ ਨੇ ਮੈਂ ਉਹਨਾਂ ਤੋਂ ਸਲਾਹ ਲੈ ਕੇ ਜਾਵਾਂ ਕੋਈ ਗੱਲ ਨਹੀਂ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਪੰਜਾਬ ਦੇ ਰਾਹ 'ਚ ਜਿਹੜਾ ਵੀ ਕੰਡਾ ਆਊਗਾ ਭਾਵੇਂ ਉਹ ਐਸ ਵਾਈ ਐਲ ਦਾ ਭਾਵੇਂ ਉਹ ਡਰੱਗ ਦਾ ਭਾਵੇਂ ਉਹ ਲਾਅ ਐਂਡ ਆਰਡਰ ਦਾ ਭਾਵੇਂ ਉਹ ਰੋਜ਼ਗਾਰ ਦਾ ਭਾਵੇਂ ਮਹਿੰਗਾਈ ਦਾ ਭਾਵੇਂ ਗਰੀਬੀ ਦਾ ਜਿੰਨੇ ਵੀ ਕੰਡੇ ਨੇ ਪੰਜਾਬ ਦੇ ਰਾਹਾਂ 'ਚੋਂ ਚੁਗਾਂਗੇ ਅੱਜ ਐਸ ਵਾਈ ਐਲ ਦੇ ਮੁੱਦੇ 'ਤੇ ਜਲ ਸ਼ਕਤੀ ਮੰਤਰੀ ਗਜਿੰਦਰ ਸ਼ੇਖਾਵਤ ਜੀ ਉਹਨਾਂ ਨੇ ਮੀਟਿੰਗ ਬੁਲਾਈ ਸੀ ਸੁਪਰੀਮ ਕੋਰਟ ਦੇ ਸਲਾਹ ਦੇ ਮੁਤਾਬਕ ਕਿ ਦੋਨੋਂ ਸਟੇਟਾਂ ਦੇ ਮੁੱਖ ਮੰਤਰੀਆਂ ਨਾਲ ਬੈਠ ਕੇ ਸੈਂਟਰ ਗੱਲ ਕਰ ਲਏ